ਤੁਸੀਂ ਗੈਸ ਕਰੋ ਵੀ ਆਹ ਜਿਹੜੀ ਗੱਡੀ ਹੈ ਕਿੰਨੇ ਦੀ ਹੋਊਗੀ। ਇਹ ਸਾਰਾ ਸਸਪੈਂਸ ਰਹਿ ਗਿਆ ਤੁਹਾਡੇ ਲਈ। ਕਿਤੇ ਖੜ ਜਾ ਮੂਹਰੇ, ਮੈਨੂੰ ਜਾਣ ਦੇ, ਹੌਲੀ ਹੌਲੀ ਰੱਖ, ਹੌਲੀ ਓਏ ਹੌਲੀ ਰੱਖ। ਹਾਂ ਸਾਈਡ ਤੇ ਲਾ ਲਾ ਬਸ, ਚਲਾ ਲੇਗਾ ਲਾਇਸੈਂਸ ਹੈਗਾ। ਹਾਂਜੀ ਵੈਲਕਮ ਬੈਕ ਟੂ ਅਵਰ YouTube ਚੈਨਲ ਯੂਥ ਆਫ ਪੰਜਾਬ। ਸੋ ਅੱਜ ਆਪਾਂ ਕਰਦੇ ਹਾਂ ਦੋਸਤੋ ਗੱਡੀ ਦੀ ਕਲੀਨਿੰਗ। ਗੱਡੀ ਬਹੁਤ ਜ਼ਿਆਦਾ ਗੰਦੀ ਹੋਈ ਪਈ ਆ, ਮੇਰੇ ਕੁਲਵੰਤ ਵੀਰ ਨੇ ਗੱਡੀ ਬਹੁਤ ਜ਼ਿਆਦਾ ਗੰਦੀ ਕਰਤੀ, ਆਪਾਂ ਸਾਫ਼ ਕਰਨ ਲੱਗੇ ਹਾਂ। ਤੁਹਾਨੂੰ ਤੁਹਾਨੂੰ ਪਤਾ ਵੀ ਆਪਾਂ ਜਿਹੜਾ ਘਰ ਵਾਲਾ ਕੰਮ ਸ਼ੁਰੂ ਕੀਤਾ ਸੀ ਉਹਦੇ ਕਰਕੇ ਜਿਹੜੀ ਗੱਡੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ, ਤੇ ਮਿਲਦੇ ਆ ਅਗਲੀ ਵੀਡੀਓ 'ਚ ਉੱਤੇ ਕਰਦੇ ਸ਼ੁਰੂ ਕੀਤਾ। ਚੱਲ ਹੋਰ ਵਾਰ ਹਾਂ ਸਾਈਡ ਤੇ ਲਾ ਲਾ ਬਸ, ਚਲਾ ਲੇਗਾ ਲਾਇਸੈਂਸ ਹੈਗਾ। ਦਿਨ ਨੀ ਯਾਦ ਰਹਿੰਦੇ ਵੀ ਕਿਹੜੇ ਦਿਨ ਰੱਖਣੇ ਬਾਹਰ ਕਿਹੜੇ ਦਿਨ। ਬਾਬੇ ਆਹ ਕੁਛ ਵੀ ਕਰਨਾ ਪੈਂਦਾ ਯਾਰ, ਪਤਾ ਨੀ ਕੀ ਲੈ ਕੇ ਨੀ ਗਿਆ ਪਤਾ ਰਵਾਣਾ ਜਿਹੜੇ ਬਾਬੇ ਇਹ ਜਿਹੜੇ ਕੈਨੇਡਾ ਦੇ ਵਿੱਚ ਨਾ ਅਜੇ ਨਾਲ ਮਾਲ ਨੂੰ ਰੱਖ ਦੀ ਇਹਦੇ ਕੋਈ ਲਿਫਾਫਾ ਭਰ ਕੇ ਵੀ ਆਪਾਂ ਗਰਵੇ ਦਾ ਜਾਂ ਕੋਈ ਚੀਜ਼ ਉਹ ਨਹੀਂ ਲੈ ਕੇ ਜਾਂਦੇ, ਜਿਹੜਾ ਇਹਦੇ ਵਿੱਚ ਪਾਇਆ ਹੁੰਦਾ ਉਹੀ ਲੈ ਕੇ ਜਾਂਦੇ ਆ ਬਸ। ਇਹ ਰੱਖੇ ਸੀ ਬਾਲਟੀ ਜੀ ਵੀ ਰੱਖੀ ਸੀਗੀ, ਕਿੱਧਰ ਰੱਖਿਆ ਬਾਲਟੀ ਓਏ ਉੱਧਰ ਰੱਖਿਆ। ਚੱਲ ਕੋਈ ਸਕੂਟਰੀ ਜੀ ਘੈਂਟ ਆ ਵੀ ਹਰਕਾ ਦਿੰਦਾ ਸਕੂਟਰੀ ਲਈ ਫਿਰਦਾ। ਆ ਜਾ ਆ ਜਾ ਇੱਧਰ ਨੂੰ ਲਿਆ, ਆਪਾਂ ਪਾਸੇ ਰੱਖ ਦਈਏ ਥੋੜ੍ਹੇ ਜਿਹੇ ਕਰਦੇ ਹਾਂ ਗੱਡੀ ਦੀ ਕਲੀਨਿੰਗ ਜੇ ਹੋਊਗੀ ਤਾਂ। ਗੱਡੀ ਨਾਲ ਦੋ ਹੱਥ ਜੋੜਨੇ ਆ ਅੱਜ ਆਪਾਂ, ਲਾਣਾ ਨਹੀਂ ਕਿਤੇ ਖੜ ਜਾ ਮੂਹਰੇ, ਮੈਨੂੰ ਜਾਣ ਦੇ, ਹੌਲੀ ਹੌਲੀ ਰੱਖ, ਹੌਲੀ ਓਏ ਹੌਲੀ ਰੱਖ, ਸ਼ੀਸ਼ੇ ਦਾ ਖੋਲ ਲਾ, ਉਹ ਸ਼ੀਸ਼ੇ ਲਾ ਲਾ ਸ਼ੀਸ਼ੇ, ਆ ਸੁਣੂ ਕਿਵੇਂ ਜਿਵੇਂ ਕੋ ਕਿਹਾ। ਇੱਧਰ ਕੰਨੀਆਂ ਧਿਆਨ ਰੱਖੀਆਂ ਰੇ, ਆ ਜਾ ਉੱਧਰ ਤਾਂ ਬਥੇਰੀ ਜਗ੍ਹਾ, ਸਿੱਧੀ ਰੱਖ, ਇਹਨੂੰ ਰੱਖ, ਇਹਨੂੰ ਰੱਖ ਲਈ ਮੇਰੇ ਲਈ। ਹਾਂ ਕੋਈ ਨਾ ਕੋਈ ਆਉਣ ਦੇ ਆਉਣ ਦੇ, ਆ ਜਾ ਆ ਜਾ ਬਾਈ ਨਹੀਂ ਤਾਂ ਇੱਥੇ ਰੋਕ ਲਾ, ਇੱਥੇ ਵੀ ਸਹੀ ਹੋਵੇ, ਇੱਥੇ ਵੀ ਕਰ ਦਿਆਂਗੇ ਸ਼ਾਮੇ ਜੇ ਵਧੀਆ। ਨਹੀਂ ਨਹੀਂ ਓਕੇ ਆ ਜਾਵਾਂ, ਇੱਥੇ ਕਰਾਂਗੇ ਸਾਫ਼ ਸ਼ਾਮੇ ਆ ਗਏ ਬਾਬੇ, ਸ਼ਾਮ ਆ ਗਈ ਇੱਥੇ ਸਾਫ਼ ਕਰ ਦਾਂਗੇ। ਸੋ ਕੈਨੇਡਾ ਦੇ ਵਿਹਲੇ, ਕੰਮ ਕਾਰ ਹੈ ਨਹੀਂ, ਅੱਜ ਸੰਡੇ ਸੀਗਾ, ਅੱਜ ਗੱਡੀ ਸਾਫ਼ ਕਰਾਂਗੇ। ਪਹਿਲਾਂ ਮੈਟ ਮੂਟ ਕੱਢ ਲੈ ਦੇ ਓਏ, ਨਾਲੇ ਡਿੱਗੀ ਖੋਲ, ਪਹਿਲਾਂ ਡਿੱਗੀ ਲੈ ਮੈਟ ਕੱਢੀ ਬਾਬੇ, ਘਾਹ ਦੀ ਸਮੈਲ ਆਉਂਦੀ ਹੈ ਗੱਡੀ 'ਚ, ਕਿਉਂਕਿ ਆਪਾਂ ਘਾਹ ਦਾ ਕੰਮ ਕਰਦੇ ਹਾਂ ਤੁਹਾਨੂੰ ਪਤਾ, ਮਾੜਾ ਮੋਟਾ ਕੰਮ ਸਾਈਡ ਬਿਜ਼ਨਸ ਆਪਾਂ ਚਲਾਇਆ ਘਾਹ ਵਾਲਾ, ਅਤੇ ਮਸ਼ੀਨਾਂ ਮਸ਼ੀਨਾਂ ਅੰਦਰ ਪਈਆਂ ਹੁੰਦੀਆਂ, ਫਿਰ ਸਾਰਾ ਜਿਹੜਾ ਘਾਹ ਵਾਲਾ ਸਿਸਟਮ ਜਿਹਾ। ਔਰ ਇੱਕ ਘਾਹ ਹੋਈ ਆ ਰੱਖਿਆ ਪਿਆ, ਹੋਰ ਜੇ ਨਾ ਹੋਈ ਹੋ ਸਕਦਾ ਫਿਰ ਆਪਾਂ ਵੀਡੀਓ ਕੈਂਸਲ ਕਰ ਦਾਂਗੇ। ਆਹ ਦੇਖ ਲਓ ਅੰਦਰੋਂ ਵੀ ਹਾਲਾਤ, ਮਤਲਬ ਕਿ ਕਹਿਣ ਦਾ ਭਾਵ ਇਹ ਹੈ ਮੇਰੇ ਵੀਰੋ ਵੀ ਗਾਰਬੇਜ ਹੀ ਬਣਿਆ ਪਿਆ। ਮੇਰੇ ਕੋਲੇ ਚਾਂਸ ਹੋਵੇ ਆਪਾਂ ਐਡੀ ਗੰਦੀ ਗੱਡੀ ਨੀ ਚਲਾਉਂਦੇ ਬਾਈ, ਤੂੰ ਪਤਾ ਨੀ ਕਿਵੇਂ ਲਈ ਫਿਰਦਾ ਯਾਰ, ਸਮਝ ਨੀ ਆਉਂਦੀ ਬਾਬੇ। ਆਹ ਦੇਖ ਲਓ ਬਾਬੇ ਉਹਨਾਂ ਜੈਕਟ ਦਾ ਕੀ ਹਾਲ ਕੀਤਾ ਇਹਨਾਂ ਨੇ, ਐਡੀ ਸੋਹਣੀ ਸੀਗੀ ਜੈਕਟ ਜੀ, ਕੀ ਯਾਰ ਬਾਬੇ ਹੈ ਨੀ ਤੁਹਾਡੇ ਕੰਮ ਰਹਿਣ ਵਾਲਿਆਂ ਇੱਥੇ ਹੋਏ ਕੈਨੇਡਾ 'ਚ, ਤੁਸੀਂ ਤਾਂ ਪੰਦਰੋਂ ਕੈਨੇਡਾ 'ਚ ਵੀ ਪੰਜਾਬ ਤੋਂ ਵੀ ਭੜਾ ਬਣਾਤਾ, ਉੱਥੇ ਦਾ ਦੇਖਿਆ ਸੀ ਇੰਨਾ ਗੰਦ ਪਲ ਗੱਡੀ 'ਚ ਪਿਆ, ਇੱਥੇ ਤਾਂ ਪੰਦਰੋਂ ਤੁਸੀਂ ਸਰਾਈ ਕਰ ਆਹ ਬੰਦੇ ਦਾ ਕੰਮ ਆ ਬਾਬੇ, ਉਹ ਸਾਰਾ ਬਸ ਇਹ ਚਲਾਉਂਦਾ ਗੱਡੀ, ਇਹ ਬਾਈ ਦੀ ਗੱਡੀ ਹੈਗੀ, ਤੁਸੀਂ ਸਫਾਈ ਦੇਖ ਲਓ।
ਆਹ ਮੇਰੇ ਵੀਰੋ ਇੱਕ ਮੈਲ ਆਪਾਂ ਕਰਤਾ ਸਾਫ, ਜੋ ਥੱਲੇ ਸੱਟ ਲਿਆ ਅੰਦਰੋਂ ਨਵੀਂ ਹੀ ਪਈ ਹੈ ਗੱਡੀ ਯਾਰ, ਅੱਟਾਂ ਜਿਹੜਾ ਤਾਂ ਕਵਰ ਹੁੰਦਾ ਤਾਂ ਦਿੰਦੇ ਹਾਂਜੀ। ਸੋ ਆਪਾਂ ਲੈਣਾ ਆਇਆ ਬਾਬੇ ਕੱਪੜਾ ਅੰਦਰੋਂ, ਕੱਪੜਾ ਕੱਪੜੇ ਨਾਲ ਸਾਫ਼ ਕਰਾਂਗੇ, ਆਹ ਸੰਦ ਦੇਖ ਲਵਾਂਗੇ, ਆਹ ਸਮਾਨ ਸਮੂਨ ਪਿਆ ਪਿੱਛੇ ਸਟੋਰ 'ਚ, ਆਹ ਮਸ਼ੀਨ ਮਸ਼ੂਨ ਪਈ ਹੈ ਉਹ ਪਏ ਸੰਦ ਸਾਰੇ, ਇੱਧਰ ਪਈਆਂ ਟੂਲਾਂ ਟੁਲਾਂ ਕੁਛ, ਸਾਈਕਲ ਦੇਖੋ ਕਿਉਂ ਦੋ ਆਪਾਂ ਸਾਈਕਲ ਵੀ ਰੱਖਿਆ, ਮੈਡ ਮੂਡ ਆਪਾਂ ਕੱਢ ਲਿਆ ਬਾਹਰ ਗੱਲ ਬਣਾ ਦੇਣੀ ਹੈ। ਇਹ ਤਾਂ ਆਪਾਂ $100 ਲੈਣਾ ਗੱਡੀ ਸਾਫ਼ ਕਰਨ ਦਾ ਬਾਬਿਓ, ਬੜਾ ਨਹੀਂ ਬਸ $100 ਚ ਆਪਾਂ ਗੱਡੀ ਸਾਫ਼ ਕਰ ਦੇਣੀ ਹੈ। ਇਹਦੇ ਵਿੱਚ ਕੀ ਆ ਓਏ ਕੀ ਪਾਇਆ ਵਾ, ਉਹ ਪਾਣੀ ਦਾ ਕੀ ਰੱਖੀ ਬੈਠਾ, ਫੋਟੋਆਂ ਫੋਟੋਆਂ ਯਾਰ ਬਾਬੇ ਕੀ ਚੱਕਰ ਆ ਰਹੇ, ਲੈ ਆਹ ਦੇਖ ਲਓ ਬਾਬੇ ਗੰਦ ਪਾਇਆ ਬੈਚ ਵੀ ਯਾਰ, ਉਹ ਵੀਰ ਬਣ ਕੇ ਗਾਹ ਨੂੰ ਤੈਨੂੰ ਨੀ ਗੱਡੀ ਦੇਣੀ ਮੈਂ, ਓਏ ਮੈਂ ਤਾਂ ਕੋਈ ਨੀ ਪਾਇਆ, ਆਹ ਪਤਾ ਨੀ ਕੀ ਕਿਉਂ ਰੱਖੀ ਬੈਠਾ ਯਾਰ, ਆਏ ਨੀ ਵੀਰੇ ਕੰਮ ਚੱਲਣਾ ਬਰੋ। ਦੋਸਤੋ ਆਹ ਹੈਗਾ ਸਾਡੇ ਪਿੰਡ ਦਾ ਬੱਸ ਅੱਡਾ ਮੇਨ, ਟਮਰੀ ਦਾ ਮੇਨ ਬੱਸ ਸਟੈਂਡ ਆ, ਇੱਥੇ ਬੱਸਾਂ ਖੜ੍ਹਦੀਆਂ ਆ ਗਏ, ਬਸ ਇੱਥੇ ਹੀ ਸਾਡਾ ਘਰ ਆ ਦੇ ਨਾਲ ਜਿਹੜੀ ਬਸ ਆ ਗਲੀ ਦਿੱਤੇ, ਅਤੇ ਪਿੰਡ 'ਚ ਦੇਖ ਲਓ ਕਾਲ ਪਿਆ ਪਿਆ ਕੋਈ ਨਹੀਂ, ਦੁਪਹਿਰਾ 3 ਵਜੇ ਜਿਵੇਂ ਪਿੰਡਾਂ 'ਚ ਨਹੀਂ ਹੁੰਦਾ ਦੁਪਹਿਰੇ ਘਰੇ ਲੋਕ ਪੱਠੇ ਪੁੱਠੇ ਪਾਉਣ ਉੱਠ ਜਾਂਦੇ ਘਰੇ, ਜਾਂ ਹੋਰ ਸੰਨੀ ਸੁੰਨੀ ਲਾਉਣ ਉੱਠ ਜਾਂਦੇ ਆ, ਕੰਮ ਕਰਿਆ ਹੋਇਆ ਹੋ ਜਾਂਦਾ ਉਹ ਹਿਸਾਬ, ਕੋਈ ਨਹੀਂ ਦੇਖ ਲਓ ਆਹ ਬੱਸ ਆਉਂਦੀ ਆ ਇੱਧਰੋਂ, ਮਾੜਾ ਮੋਟਾ ਕੋਈ ਨਾ ਕੋਈ ਤੁਰਿਆ ਜਾਂਦਾ ਵਿਚਾਰਾ, ਮੇਰਾ ਵੀਰ ਭਰਾ ਕੋਈ ਆ ਬਜ਼ੁਰਗ ਤੁਰਿਆ ਜਾਂਦਾ ਕੋਈ, ਮੈਂ ਗੱਲ ਬਣਾ ਦੇ ਵੀਰ ਬਣ ਕੇ, ਚੰਗਾ ਮੈਂ ਵੀ ਗੱਲ ਬਣਾ ਦੇਣਾ ਵੀਰ ਬਣ ਕੇ, ਚੰਗਾ ਤੈਨੂੰ ਕਾਫੀ ਪਿਆਊਂਗਾ ਬਾਅਦ 'ਚ, ਸਾਰੀ ਗੱਡੀ ਸਾਫ਼ ਹੋ ਗਈ, ਮੈਂ ਯਾਰ ਫਿਰ ਗੱਲ ਬਣਾ ਦੀ ਮੈਂ ਕਰਾਉਣਾ ਦੇਖੋ ਐਨ ਕਲੀਅਰ ਕਰਤਾ ਕਿਉਂ ਬਣ ਗਈ ਨਾ ਨਵੀਂ, ਆ ਜਾਓ ਹੁਣ ਗਾਂ ਆ ਜਾਓ ਦੇਖੋ, ਵੈਕਿਊਮ ਸਾਡੇ ਕੋਲ ਹੈ ਨਹੀਂ ਸੀ ਫਿਰ ਵੀ ਵੈਕਿਊਮ ਤੋਂ ਬਣਾ ਮਤਲਬ ਗੱਲ ਬਣਾ ਦੀ, ਵਿਹਲੇ ਸੀਗੇ ਅੱਜ ਕੁਛ ਨਾ ਕੁਛ ਕੀਤਾ, ਰੋਟੀ ਜੋਗਾ ਕੰਮ, ਕਿਹੜੇ ਕਿਹੜੇ ਨੂੰ ਗੱਡੀ ਸਾਫ਼ ਕਰਨ ਦੇ ਵਿੱਚ ਦਿੱਕਤ ਆਉਂਦੀ ਦੱਸੋ ਮਾੜਾ ਜਿਹਾ, ਮੈਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਯਾਰ, ਮੈਂ ਇੱਥੋਂ ਮਤਲਬ ਕਿ ਹਰ ਹਫ਼ਤੇ ਜਾਂ ਹਰ ਰੋਜ਼ ਕੋਈ ਗੱਡੀ ਸਾਫ਼ ਨਹੀਂ ਹੁੰਦੀ, ਸੋ ਇਹ ਆਦਤ ਪਾਉਣੀ ਪੈਣੀ ਆ, ਹੌਲੀ ਹੌਲੀ ਆਦਤ ਪੈ ਜੂਗੀ, ਮਤਲਬ ਪਤਾ ਨਹੀਂ ਬਸ ਉਹੀ ਇੱਕ ਉਹ ਹੁੰਦਾ ਵੀ ਯਾਰ ਨਹੀਂ ਕੋਈ ਨਾ ਕੱਲ੍ਹ ਨੂੰ ਕਰ ਲਾਂਗੇ ਪਰਸੋਂ ਕਰ ਲਾਂਗੇ, ਮੈਨੂੰ ਪਤਾ ਮੇਰੇ ਵਰਗੇ ਵੀ ਹੋਣਗੇ ਬਹੁਤ ਜ਼ਿਆਦਾ ਜਿਹੜੇ ਬੰਦੇ ਦੋ ਦੋ ਤਿੰਨ ਤਿੰਨ ਮਹੀਨੇ ਨਹੀਂ ਕਰਦੇ, ਸੋ ਦੱਸੋ ਫਿਰ ਕਮੈਂਟ ਕਰਕੇ ਕਿਹੜੇ ਕਿਹੜੇ ਬੰਦੇ ਜਿਹੜੇ ਆਪਣੇ ਵਰਗੇ ਆ, ਅਤੇ ਜਾਂ ਜਿਹੜੇ ਜਿਹੜੇ ਬੰਦੇ ਡੇਲੀ ਸਾਫ਼ ਕਰਦੇ ਆ ਮਤਲਬ ਕੱਪੜਾ ਮਾਰ ਕੇ ਬਹਿੰਦੇ ਆ, ਮੈਂ ਬਹੁਤ ਹੱਦ ਤੱਕ ਆਪਾਂ ਸਾਫ਼ ਕਰਤੀ ਗੱਡੀ ਦੇਖੋ, ਗੱਲ ਬਣਾ ਦਿੱਤੀ ਹੈ ਮੇਰੇ ਵੀਰੋ, ਮੈਟ ਮੂਟ ਸਾਫ਼ ਕਰਤੇ ਕਲੀਅਰ ਕਰਤੇ, ਡੈਸ਼ਬੋਰਡ ਚੈੱਕ ਬਣ ਗਈ ਨਾ ਗੱਲ, ਸੋ ਮੇਰਾ ਵੀਰ ਕਲਵੰਤ ਕਰ ਰਿਹਾ ਹੁਣ ਗੱਤਾ ਤਿਆਰ, ਆਪਾਂ ਮਗਰ ਰੱਖਾਂਗੇ ਕਿਉਂਕਿ ਆਪਾਂ ਘਾਲੀ ਮਸ਼ੀਨ ਰੱਖ ਰਹੇ ਹਾਂ, ਤੁਹਾਨੂੰ ਪਤਾ ਕੰਮ ਤਾਂ ਫਿਰ ਕਰਨਾ ਹੀ ਹੈ ਗੱਡੀ, ਚਾਹੇ ਕੋਈ ਵੀ ਗੰਦੀ ਹੁੰਦੀ ਆ ਹੋ ਜਾਏ ਪਰ ਕੰਮ ਕਰਨਾ ਜ਼ਰੂਰੀ ਆ, ਸੋ ਹੁਣ ਆਪਾਂ ਗੱਤਾ ਰੱਖਿਆ ਵੀ ਜਿਹਦੇ ਉੱਤੇ ਆਪਾਂ ਮਸ਼ੀਨ ਰੱਖ ਸਕੀਏ, ਕਲਵੰਤ ਛੋਟਾ ਹੈ ਯਾਰ ਵੱਡਾ ਹੈ ਨਹੀਂ, ਪਰ ਉਹ ਗੱਤਾ ਘਰੇ ਜਾਂ ਕੋਈ ਕੱਪੜਾ ਹੋਵੇ ਕੋਈ ਚਾਦਰ ਚੂਦਰ ਹੋਵੇ ਥੱਲੇ ਇਹਦੇ ਤਾਂ ਆਪਾਂ ਉੱਤੇ ਉਹ ਵਿਛਾ ਦਈਏ, ਕਿਉਂਕਿ ਇਹ ਤਾਂ ਨਾ ਫਿਰ ਪਾਸੇ ਖਿਲ ਰਿਹਾ ਕਰਨਾ ਗੰਦ ਪੈ ਜਾਣਾ, ਛੋਟਾ ਨਿਕਲ ਗਿਆ ਥੋੜਾ ਬਹੁਤ, ਜਿਹੜਾ ਬਚਦਾ ਦੋਸਤੋ ਸੀ ਇਹ ਗੱਡੀ ਕੰਮ ਵਾਸਤੇ ਲਈ ਸੀ, ਸਾਡਾ ਡੇਲੀ
ਕਮਿਊਟ ਹੈ ਨਹੀਂ ਸੀ, ਮਤਲਬ ਕਿ ਚਲੋ ਕੰਮ ਸੀਗਾ ਉੱਤੇ ਕੰਮ ਕਰਨ ਜਾਇਆ ਕਰਾਂਗੇ, ਬਟ ਫਿਰ ਅਸੀਂ ਕੰਮ ਨੂੰ ਯੂਜ਼ ਕਰ ਲਈ, ਗੱਡੀ ਸਾਨੂੰ ਹਿਸਾਬ ਸਿਰ ਵਧੀਆ ਮਿਲ ਗਈ ਅਤੇ ਹੁਣ ਅਸੀਂ ਡੇਲੀ ਆਪਣਾ ਹੋਰ ਕੰਮਾਂ ਲਈ ਵੀ ਯੂਜ਼ ਕਰਦੇ ਹਾਂ ਅਤੇ ਆਪ ਦਾ ਜਿਹੜਾ ਕੰਮ ਕਰ ਉਹਦੇ ਲਈ ਵੀ ਯੂਜ਼ ਕਰਦੇ ਹਾਂ। ਤੁਸੀਂ ਗੈਸ ਕਰੋ ਵੀ ਆਹ ਜਿਹੜੀ ਗੱਡੀ ਹੈ ਕਿੰਨੇ ਦੀ ਹੋਊਗੀ, ਇਹ ਸਾਰਾ ਸਸਪੈਂਸ ਰਹਿ ਗਿਆ ਤੁਹਾਡੇ ਲਈ। ਗੈਸ ਕਰਨਾ ਵੀ ਤੁਸੀਂ ਜਿਹੜੀ ਮਾਜਦਾ 6 ਗੱਡੀ ਹੈ ਆਹ ਤੁਸੀਂ ਇਹਦੀ ਦੇਖ ਸਕਦੇ ਹਾਂ ਜਿਹੜੀ ਹਾਲਾਤ ਆ ਗੱਡੀ ਦੇ ਵੀ ਕਿੰਨੇ ਦੀ ਹੋ ਸਕਦੀ ਹੈ ਕੈਨੇਡਾ ਦੇ ਵਿੱਚ। ਦੇਖੋ ਸਨਰੂਫ ਠੀਕ ਹੈ ਜੀ, ਪਾਵਰ ਵਿੰਡੋਜ਼ ਅਤੇ ਸਦਾਨਾ ਦੇਖੋ, ਇਹ ਵੀ ਇੱਕ ਸ਼ੌਕਿੰਗ ਵਾਲਾ ਕੰਮ ਹੀ ਹੈ ਵੀ ਇਹੀ ਕਿੰਨੇ ਦੀ ਗੱਡੀ ਲਈ ਹੈ ਤੁਹਾਨੂੰ ਬਾਅਦ 'ਚ ਰਿਵੀਲ ਕਰਾਂਗੇ। ਉਹ ਦੇਖ ਲਓ ਬਾਬੇ ਵਾਲੇ ਇੱਦਾਂ ਦੇ ਵੀ ਲੋਕ ਆ, ਹੁਣ ਡਸਟਬਿਨ 'ਚ ਹੱਥ ਮਾਰੂਗਾ ਇਹ, ਮੈਂ ਜਾਣਾ ਕੀਤਾ ਇਹਦਾ, ਇਹ ਵੀ ਕੈਨੇਡਾ 'ਚ ਲੋਕ ਆ ਦੇਖੋ। ਸੋ ਬਾਬੇ ਕਿਰਪਾ ਹੋ ਗਈ ਅੱਜ ਗੱਡੀ 'ਤੇ, ਇਹ ਡਨ ਕਰਤਾ ਕੰਮ ਜਮਾਂ ਹੁਣ, ਅਤੇ ਇਸ ਤੋਂ ਬਾਅਦ ਆਪਾਂ ਕੋਈ ਹੋਰ ਕਾਰਿਆਕ੍ਰਮ ਕਰਾਂਗੇ, ਜਿਹੜਾ ਕੋਈ ਕਰਨਾ ਹੋਇਆ ਦੱਸੂਗਾ ਮੇਰਾ ਕੁਲਵੰਤ ਵੀਰ। ਅੱਜ ਦਿਹਾੜੀ 'ਚ ਕੀ ਕਰਨਾ ਆਪਾਂ, ਹੋਰ ਬੈਕਯਾਰਡ ਮਾੜਾ ਮੋਟਾ ਕਲੀਨ ਕਰਨਾ ਸੀ, ਉਹ ਆਪਾਂ ਅੱਜ ਟਾਲਾ ਲਾ ਦਿਆਂਗੇ ਇਹਨੂੰ, ਬਹਾਨਾ ਮਾਰ ਦਿਆਂਗੇ ਇਹਨੂੰ ਯਾਰ, ਕਿਹੜਾ ਕਰੂ ਕੰਮ ਅੱਜ, ਕਹੀਂ ਟਾਲਾ ਮਾਰ ਦਿਆਂਗੇ, ਹੋਰ ਕੀ ਕਹੂਗਾ ਸਹੀ ਮੈਨੂੰ ਬੈਕਯਾਰਡ ਕਰਨਾ ਸੈੱਟ ਮਾੜਾ ਮੋਟਾ, ਮੈਂ ਤੁਹਾਨੂੰ ਦਿਖਾ ਕੇ ਲਿਆਉਣਾ ਆਜੋ। ਇਹ ਮੈਨੂੰ ਬੈੱਡ 'ਤੇ ਬੈਠਾ ਕਹੀ ਜਾਂਦਾ ਸੀ, ਮੈਨੂੰ ਲੱਗਦਾ ਕੰਮ 'ਚ ਡਾਊ ਅੱਜ, ਮੈਨੂੰ ਬਚ ਕੇ ਰਹਿਣਾ ਪਊਗਾ, ਜਦੋਂ ਬਹਾਨਾ ਮਾਰ ਦਿਆਂਗੇ ਕੋਈ ਯਾਰ, ਕਿੱਡੀ ਕਬੜੀ ਗੱਲ ਹੈ। ਆਹ ਬਾਬੇ ਆਪਣਾ ਹੈਗਾ ਬੈਕਯਾਰਡ ਠੀਕ ਆ, ਇਹ ਸਾਰੀ ਸਫਾਈ ਕਰਨ ਵਾਲੀ, ਆਹ ਥੱਲੇ ਚੱਕਣ ਵਾਲੇ ਪੱਤੇ ਪੁੱਤੇ ਆਪਾਂ ਨਵੇਂ ਮੂਵ ਹੋਏ ਹਾਂ ਕਰਕੇ, ਸੁਆਹ ਕਹਿੰਦਾ ਸੀ ਸਾਰਾ ਮਿੱਟੀ ਮੁੱਟੀ ਜੀ ਪੱਟਣੀ ਹੈ ਕਹਿੰਦੇ ਇੱਥੋਂ ਬੈਕਯਾਰਡ ਤੋਂ, ਇੱਥੇ ਆ ਸਾਰਾ ਗੁੱਡ ਕੇ ਬੂਟੇ ਬਾਟੇ ਲਾਵਾਂਗੇ, ਕੋਈ ਸਬਜ਼ੀ ਲਾਵਾਂਗੇ ਜਿਵੇਂ ਆਹ ਚੀਜ਼ਾਂ ਗੁੱਡ ਕੇ ਕਹਿੰਦਾ ਸੀ। ਸੁਆਹ ਆਪਣਾ ਮਿੱਤਰ ਹੈਗਾ ਬੈਕਯਾਰਡ, ਇੱਥੇ ਵਧੀਆ ਮੰਜਾ ਮੰਜਾ ਡਾਇਆ ਹੋਵੇ, ਕੁਰਸੀਆਂ ਡਾਂਗਣ, ਮਾਹੌਲ ਵਧੀਆ ਬਣ ਸਕਦਾ, ਇੱਥੇ ਸਬਜ਼ੀ ਸੁਬਜ਼ੀ ਲਾ ਦਾਂਗੇ ਹੋਰ ਸਾਰੇ। ਅਤੇ ਇਹ ਬਾਬੇ ਕਹਿੰਦਾ ਪੱਟਣੀ ਹੈ ਮਿੱਟੀ, ਹੁਣ ਮਿੱਟੀ ਕਿਹੜਾ ਪੱਟਿਆ ਹੈ ਵੇਲੇ ਯਾਰ, ਹੁਣ ਕੈਨੇਡਾ 'ਚ ਆਹੀ ਕੰਮ ਕਰਨਾ ਆ, ਵੀ ਉਟਾਲਾ ਲਾਵਾਂਗੇ ਇਹਨੂੰ, ਬਹਾਨਾ ਬੁਹਾਨਾ ਮਾਰਦੇ ਆ ਮਾੜਾ ਜਿਹਾ, ਪਹੁੰਚਦੇ ਹਾਂ ਕਿਉਂਕਿ ਜਾਣਾ ਅੱਜ ਕਦੇ, ਐਂ ਤਾਂ ਨਹੀਂ ਕੰਮ ਲੁਟਾਉਣਾ, ਸਾਰਾ ਦਿਨ ਇੱਥੇ ਲੰਘ ਜੋ। ਬਸ ਵੀ ਹੁਣ ਕੰਮ ਡਨ ਆਪਣਾ, ਵਿਹਲੇ ਇਹ ਤੋਂ ਬਾਅਦ ਹੈਂ ਵਿਹਲੇ ਆ ਬਾਓ, ਬੱਲੇ ਕਿਆ ਬਾਤ ਆ ਬਾਬਾ, ਕਹਿੰਦਾ ਵਿਹਲੇ ਆ, ਚਲ ਫਿਰ ਗੱਡੀ ਲਾ ਤੇ ਨਹਾਈ ਨੂਹੀ ਫਿਰ ਚੱਲੀਏ ਕੇ, ਬਸ ਵਿਹਲੇ ਹੁਣ ਆਪਾਂ ਜਾਵਾਂ, ਵਿਹਲੇ ਬੁੱਲੇ ਨਹੀਂ ਹਲੇ, ਮਸ਼ੀਨਾਂ ਜਿਹੜੀਆਂ ਕਾਲੀਆਂ ਉਹ ਸਾਫ਼ ਕਰਨੀਆਂ, ਫਿਰ ਬੈਕਯਾਰਡ ਸਾਫ਼ ਕਰ, ਉਹ ਕੱਲ ਨੂੰ ਕਰ ਲਾਂਗੇ ਛੱਡ ਪਰੇ ਅੱਜ ਯਾਰ, ਉਹ ਕਿੱਧਰ ਯਾਰ ਮੈਨੂੰ ਕੰਮ ਤੇ ਲਾਏਗਾ, ਅਜੇ ਦਿਨ ਵਧੀਆ ਖੁੱਲ੍ਹਾ ਚੱਲਦੇ ਆ ਬਾਹਰ, ਕੀ ਬਾਬੇ ਉਹਦਾ ਉਹੀ ਗੱਲ ਕਰਤੀ ਉਹਨਾਂ ਯਾਰ, ਕਰਾਊਗਾ ਕੰਮ ਕੰਮ ਕਰਾ ਲਾ ਮਗਰ ਉੜ ਗਿਆ ਮਸ਼ੀਨ 'ਚ ਪਾਉਣ ਵਾਲਾ ਬਾਬੇ। ਲਓ ਵੀ ਮੇਰੇ ਵੀਰੋ ਅੱਜ ਦਾ ਬਲੌਗ ਆਪਾਂ ਕਰਦੇ ਹਾਂ ਇੱਥੇ ਐਂਡ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ। ਅੱਜ ਬਸ ਘਰੇ ਸੀਗੇ, ਥੋੜ੍ਹਾ ਬਹੁਤ ਚੱਲ ਕਰ ਰਹੇ ਸੀ, ਸਫਾਈ ਕੀਤੀ, ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।